ਹੈਲੋ ਮਿੱਤਰੋ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਠੀਕ ਠਾਕ ਹੋ ਸਾਰੇ ਤੇ ਅੱਜ ਆਪਾਂ ਫਿਰ ਤੋਂ ਆਇਆ ਇੱਕ ਵੀਕ ਤੋਂ ਬਾਅਦ ਤੇ ਸਭ ਤੋਂ ਪਹਿਲਾਂ ਇਹਦੇ ਵਾਸਤੇ ਜ਼ਰੂਰੀ ਕੰਮ ਚਾਹੀਦਾ ਕਿ ਆਪਣੇ ਚਾਰ ਪੰਜ ਮੇਰੇ ਦੋਸਤਾਂ ਨੂੰ ਸੱਦ ਲਓ ਅਤੇ ਫਿਰ ਲੱਗ ਸਕਦਾ ਹੈ ਨਹੀਂ ਤਾਂ ਬਾਹਰ ਪੈਸੇ ਭਰੋ ਉਹ ਲਗਾਉਣਗੇ ਆ ਕੇ ਆਪਾਂ ਤਾਂ ਮੈਂ ਤਾਂ ਆਪਣੇ ਚਾਰ ਪੰਜ ਦੋਸਤਾਂ ਨੂੰ ਸੱਦ ਲਿਆ ਅਤੇ ਆਪਣੇ ਚਾਰ ਪੰਜ ਵਿਹਲੇ ਦੋਸਤਾਂ ਨੂੰ ਸੱਦ ਕੇ ਤਾਂ ਆਹ ਕੰਮ ਤੁਸੀਂ ਕਰਾ ਸਕਦੇ ਹੋ ਇਹ ਸੌਰਵ ਜੀ ਅਜੇ ਜੀ ਅਤੇ ਅਤੇ ਆਪਾਂ ਹੁਣ ਚਾਰੋਂ ਮਿਲ ਕੇ ਅਤੇ ਵਾਲਪੇਪਰ ਸਟਾਰਟ ਕਰਨ ਲੱਗੇ ਹਾਂ ਨਾਲ ਸਟੈਪ ਬਾਏ ਸਟੈਪ ਤੁਹਾਨੂੰ ਦੱਸਦੇ ਹਾਂ ਕਿੱਦਾਂ ਚਲਾਉਂਦੇ ਹਾਂ ਕਿੱਦਾਂ ਲਾਉਂਦੇ ਹਾਂ ਸਟੈਪ ਬਾਏ ਸਟੈਪ ਤੁਸੀਂ ਨਾਲ ਜੁੜੇ ਰਹੋ ਬਸ ਅਤੇ ਲਗਾ ਕੇ ਐਂਡ ਤੱਕ ਤੁਹਾਨੂੰ ਦਿਖਾਵਾਂਗੇ ਕਿੱਦਾਂ ਦਾ ਲੱਗਦਾ ਅਤੇ ਕਿੱਥੋਂ ਸਟਾਰਟ ਹੁੰਦਾ ਕਿੱਥੇ ਐਂਡ ਹੁੰਦਾ ਬਣ ਰਹੇ ਹੋ ਨਾਲ ਸਭ ਤੋਂ ਪਹਿਲਾਂ ਕਮਰੇ ਦੀ ਸਫਾਈ ਹੋ ਰਹੀ ਆ ਤੇ ਜਗ੍ਹਾ ਖਾਲੀ ਕੀਤੀ ਆ ਅਮੈਰੀਕਨ ਬੌਂਡ ਨਾਲ ਇਹਨੇ ਲੱਗਣਾ ਵਾ ਇਹਨੂੰ ਮਿਕਸ ਕਰਨਾ ਕਿਸੇ ਪਾਣੀ 'ਚ ਪਾਣੀ 'ਚ ਮਿਕਸ ਕਰਕੇ ਫਿਰ ਲਾਉਣਾ ਹਜਾ ਵਾ ਪਹਿਲੇ ਬੈੱਡ ਦੀ ਸੈਟਿੰਗ ਕਰਦੇ ਅਲਮੀਰਾ ਦੀ ਸੈਟਿੰਗ ਕਰਦੇ ਹਾਂ ਅਤੇ ਫਿਰ ਸਫਾਈ ਕਰਕੇ ਫਿਰ ਬੈੱਡ ਜੁੱਤੀ ਆਪ ਗਈ ਗਾਇਸ ਇੱਥੋਂ ਤੱਕ ਖਿੱਚ ਕੇ ਲੈ ਆਈ ਜੇ ਵੇਖੋ ਆਹ ਤਿੰਨੇ ਜਾਣੇ ਤਿੰਨੇ ਜਾਣੇ ਇੱਥੋਂ ਤੱਕ ਖਿੱਚ ਕੇ ਲੈ ਆਏ ਜੇ ਇੰਨੀ ਆਹ ਵੇਖੋ ਗਾਈਸ ਆਹ ਪਲਾਸ ਇੱਥੋਂ ਕਰਦਾ ਪਿਆ ਵਾ ਕਿੱਲ ਪੁੱਟਦਾ ਪਿਆ ਵਾ ਤੇ ਇਹ ਵੇਖੋ ਇਹ ਪੋਚਾ ਮਾਰਦਾ ਪਿਆ ਜੇ ਗੰਦ ਜਿਹੜਾ ਪਿਆ ਹੋਇਆ ਉਹ ਸਾਫ਼ ਕਰਦਾ ਪਿਆ ਥੋੜ੍ਹਾ ਜਿਹਾ ਕਿ ਆਪਾਂ ਵਾਲਪੇਪਰ ਲਾਉਣਾ ਹੈਗਾ ਵਾ ਅਤੇ ਕੋਈ ਜਾਲਾ ਜੂਲਾ ਨਾਲ ਨਾ ਲੱਗ ਜੇ ਇਸ ਕਰਕੇ ਸਾਫ ਸਫਾਈ ਕਰਦਾ ਪਿਆ ਅਤੇ ਇਹ ਭਾਜੀ ਕਿੱਲ ਪੁੱਟਦੇ ਪਏ ਨੇ ਇਹਨਾਂ ਦੇ ਪੈਰ 'ਤੇ ਲੱਗੀ ਹੋਈ ਸੀ ਸੱਟ ਅਤੇ ਇਹ ਹੌਲੀ ਹੌਲੀ ਕੰਮ ਕਰਦੇ ਪਏ ਆ ਇਸ ਕਰਕੇ ਬਿਲਕੁਲ ਥੋੜ੍ਹਾ ਜਿਹਾ ਅੱਧਾ ਕੁ ਲੀਟਰ ਪਾਣੀ ਲਿੱਤਾ ਆਪਾਂ ਪਹਿਲੇ ਅਤੇ ਅਮੈਰੀਕਨ ਬੌਂਡ ਦੀ ਕੈਮੀਕਲ ਹੈਗਾ ਆਪਾਂ ਅੱਧਾ ਅੱਧਾ ਕੁ ਪਾਣਾ ਨਾ ਕੈਮੀਕਲ ਪਾ ਕੇ ਲਿਆ ਕੈਮੀਕਲ ਇੱਕ ਬਣ ਜਾਂਦਾ ਆਪਣਾ ਜਿਹਦੇ ਨਾਲ ਆਪਾਂ ਵਾਲਪੇਪਰ ਲਗਾਉਣਾ ਹੈ ਹਰ ਦੁਕਾਨ ਤੋਂ 100 ਰੁਪਏ ਦਾ ਮਿਲ ਜਾਂਦਾ ਪੈਕਟ ਉਹ ਕੈਮੀਕਲ ਆਪਾਂ ਬਣਾ ਲੈਂਦੇ ਹਾਂ ਇਹਨੂੰ ਪਾਣੀ ਪਾ ਕੇ ਬਾਅਦ 'ਚ ਮਿਕਸ ਕਰਨਾ ਬੰਦਾ ਵਾਲਪੇਪਰ ਸ਼ੁਰੂ ਕਰਨ ਤੋਂ ਪਹਿਲੇ ਕੰਧ ਦੀ ਸਫਾਈ ਚੰਗੀ ਤਰ੍ਹਾਂ ਜ਼ਰੂਰ ਕਰੋ ਕਿਉਂਕਿ ਕੰਧ ਜੇ ਖਰਾਬ ਥੱਲੋਂ ਹੈਗੀ ਆ ਤਾਂ ਫਿਰ ਵਾਲਪੇਪਰ ਲਗਾਉਣ ਦਾ ਕੋਈ ਫਾਇਦਾ ਨਹੀਂ ਹੋਏਗਾ ਇਸ ਕਰਕੇ ਆਪਾਂ ਪਹਿਲੇ ਕੰਧ ਦੀ ਸਫਾਈ ਕਰ ਰਹੇ ਹਾਂ ਉਸ ਤੋਂ ਬਾਅਦ ਸਟਾਰਟ ਕਰਾਂਗੇ ਲਗਾਉਣਾ ਫੈਵੀਕੋਲ ਆਪਾਂ ਬਣਾ ਚੁੱਕੇ ਹਾਂ ਹੁਣ ਸਫਾਈ ਕਰਕੇ ਤਾਂ ਫਿਰ ਸਟਾਰਟ ਕਰਦੇ ਹਾਂ ਪੂਰੀ ਲੈਂਥ ਕਰ ਲਈ ਆ ਠੀਕ ਹੈ ਜੀ ਪੂਰੀ ਫੈਵੀਕੋਲ ਲਾ ਰਹੇ ਹਾਂ ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਫੈਵੀਕੋਲ ਲਾ ਰਹੇ ਹਾਂ ਵੈਸੇ ਤੇ ਬ੍ਰੈਸ਼ ਨਾਲ ਵੀ ਆਪਾਂ ਲਾ ਸਕਦੇ ਪਰ ਬ੍ਰੈਸ਼ ਨਾਲ ਸਹੀ ਤਰੀਕੇ ਨਾਲ ਉਹ ਲੱਗਦੀ ਨਹੀਂ ਪਈ ਅਤੇ ਇਸ ਕਰਕੇ ਇਹਨਾਂ ਨੇ ਡਾਕਟਰ ਸਾਡੇ ਹੈਗੇ ਆ ਇਹਨਾਂ ਨੇ ਹੈਂਡ ਯੂਜ਼ ਕਰ ਲਿਆ ਫੈਵੀਕੋਲ ਅਤੇ ਇਹ ਹੁਣ ਆਪਾਂ ਚਿਪਕਾਉਣ ਲੱਗੇ ਹਾਂ ਉਹਦੇ ਉੱਤੇ ਕੱਦ ਦੇ ਆਹੋ ਇਹ ਤਿੰਨ ਬੰਦੇ ਹੋਰ ਆ ਜਿਹੜੇ ਉਹ ਪੂਰਾ ਸਿੱਧਾ ਸਿੱਧਾ ਲਾ ਰਹੇ ਨੇ ਅਤੇ ਸਾਡੇ ਅਭੀ ਜੀ ਹੈਗੇ ਨੇ ਅਭੀ ਜੀ ਹੈਗੇ ਆ ਅਭੀ ਸਾਡੇ ਇਹ ਲਾ ਰਹੇ ਆ ਕਿਉਂਕਿ ਇਹਨਾਂ ਦੀ ਅਲਾਈਨਮੈਂਟ ਬਿਲਕੁਲ ਸਹੀ ਹੈਗੀ ਆ ਇਸ ਕਰਕੇ ਇਹਨਾਂ ਨੂੰ ਫੜਾਇਆ ਆਪਾਂ ਕਿ ਸਹੀ ਤਰੀਕੇ ਨਾਲ ਲਾਣਗੇ ਹੁਣ ਉੱਪਰ ਲੱਗ ਗਿਆ ਹੋਇਆ ਵਾ ਹੁਣ ਹੌਲੀ ਹੌਲੀ ਅਭੀ ਥੱਲੇ ਆ ਰਿਹਾ ਆਹ ਵੇਖੋ ਬਿਲਕੁਲ ਸਹੀ ਲੱਗਾ
जिथो सू थोड़ा जा लग रहा है अभी जी वो सही कर रहे ने बाबा वे हाँ गाड़ी पहला ही आई जान डा के दी वीडियो आ जे क्यों टूट जान देखा ना ओदे रेशे नहीं बनाने रेशे कौन बनांदा है मम्मा रेशे मिलन के फेरी पता मम्मा राशिया मिलन के फेरी ब्याह हुंदा चल क्या बात तन्नू घोंदा ना तू मैं पता ना कर ओए ओक्स तो छोड़ दे पीछे तन्नू क्या कि ब्याह तन्नू फाड़ आपे गलीए ते मन नहीं थोड़ी कहदी तुसी जो बड़ा दादा तुसी तू बड़ा सियाणा लगदा है ना तन्नू मेरी एक्टिवा मेरी एक्टिवा वॉलपेपर चेंज कर लिया जी अपना एवी फिनिशिंग तुहानू दिखाने दीवार ते ही आपां चेंज कर रहे हां ऐ कलर ने गाजे हड़ा सही वॉल स्टार्ट कर लगे हड्डी फेविकॉल कट गई है हुन जिन्ना केमिकल रह गया ही ओ आपां डाल के फिर थोड़ा जा पानी मिक्स करके तुहाडी फेर दोबारा तो फेविकॉल रेडी हो जाणी है लग जानी दूजी दीवार भी ला लांगे वॉशिंग पाउडर निरमा पाउडर ले आवांगे कोलगेट पा लांगे विच जल्दी मामा है जिन्नी आ पैंदी कोलगेट फिर 10 15 फड़ के लिया वड्डी कोलगेट थोड़ी ना हुंदी है मामा ओ ही है जी ओ ये देखो जी ये लगा रहे हैं अब हिंदी ना बोल गलत हो गया काफी ज्यादा मेहनत तो बाद आज हाडी दूसरी दीवार भी रेडी हो गई है मैं तुहानू दिखाना वाइट एंगल करके किदां दी होई एज दी फर्स्ट अपनी एंड द सेकंड फस्ट आपां लगाया सी जी दूसरी दीवार है ते तीसरी दीवार है वलिया थर्ड वाला डिजाइन आपां एट अ टाइम चेंज किया सी ते इस करके पर मैनू सब तो ज़्यादा वधिया थर्ड वाला ही लग रहा तुसीं भी दस्सो कमेंट करके कि सब तो ज़्यादा वधिया तिन्नां विचों किहड़ा कलर लग रहा बाकी मेहनत तो काफ़ी लगी है करन ते लेकिन है कि अपने हाथ नाल काम बिल्कुल सही हो गया है तैयार हो गया इधरों जी इतने एंड करते हैं अज वाला व्लॉग तो जो चंगा लगेगा लाइक शेयर सबसक्राइब जरूर कर देना जो थोड़ा जहा भी हेल्पफुल होगा तो वास्ते तो जो मिलते हैं फिर किसी अगले व्लॉग से उदों तक लिए थैंक यू शुक्रिया बाय बाय।